लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕੁੱਲੜ ਪੀਜ਼ਾ ਲੁਧਿਆਣੇ ਦਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਫੂਡ ਕਿੰਗ ਦੇ, ਜੋ ਕਿ ਇੱਥੇ ਤੁਹਾਨੂੰ ਸਪੈਸ਼ਲ ਕੁੱਲੜ ਪੀਜ਼ਾ ਬਣਾ ਕੇ ਦਿਖਾਉਣਾ। ਜਲੰਧਰ ਦਾ ਤਾਂ ਤੁਸੀਂ ਦੇਖ ਹੀ ਚੁੱਕੇ ਹੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਲੁਧਿਆਣੇ ਦੇ। ਚਲੋ ਗਾਇਸ, ਚਲੋ ਤੁਹਾਨੂੰ ਅਸੀਂ ਕਮਲ ਭਾਜੀ ਨਾਲ ਗੱਲ ਕਰਵਾਉਂਦੇ ਹਾਂ, ਜੋ ਇੱਥੇ ਦੇ ਹੈਗੇ ਜਿਨ੍ਹਾਂ ਨੇ ਕੁੱਲੜ ਪੀਜ਼ਾ ਦਾ ਇੱਕ ਤਰ੍ਹਾਂ ਕਹਿ ਦਿਓ ਲੁਧਿਆਣੇ 'ਚ ਮੈਂਸ਼ਨ ਕੀਤੀ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਵੇਂ ਚੱਲ ਰਿਹਾ ਕੰਮ? मतलब मेन कुल्हड़ पिज़्ज़ा करके आ रही है कुल्हड़ पिज़्ज़ा ये ना एक ट्रेंडिंग से चल रहा है, तो फिर सानू कस्टमर कहते थे बहुत आ गए कुल्हड़ पिज़्ज़ा भी स्टार्ट हो ये आइडिया मतलब किमें आया? मतलब तुसीं अपने इंस्टाग्राम जिवें साडा इंस्टाग्राम ते पेज हैगा ना, ते असीं ओपन करनी सी कुल्हड़ पिज़्ज़ा सारे बच्चे सानू साडे दिमाग च आया भी सानू स्टार्ट करना चाहिए, सो फिर असीं स्टार्ट करें। जे कुल्हड़ पिज़्ज़ा तो एक्स्ट्रा कुछ साढ़े को पिज़्ज़ा होंगे नॉर्मल स्पैगेटी बर्गर ने, पास्ता है, शेक्स ने, मोइटोज ने, वेज रैप ने, फ्राइज होते हैं, बाकी नहीं मीन्स अपना वैज नॉन वैज दोनों या सिर्फ वैज सिर्फ वैज ठीक है। मीन्स जिन्होंने वैजीटेरियन का है भी कई ਹੁੰਦੇ ਨੇ ਨਾ ਨੌਨ ਵੈਜ ਨਹੀਂ ਖਾਂਦੇ, ਉਹ ਇੱਥੇ ਆ ਕੇ ਆਰਾਮ ਨਾਲ ਤੁਸੀਂ ਕੁੱਲੜ ਪਿਜ਼ਾ ਇੱਦਾਂ ਦਾ ਟਰਾਈ ਕਰ ਸਕਦੇ। ਅਤੇ ਜਿਵੇਂ ਕਿ ਤੁਹਾਨੂੰ ਅਸੀਂ ਹੁਣ ਅਗਲੀ ਵੀਡੀਓ 'ਚ ਆਪਾਂ ਮੇਕਿੰਗ ਵੀ ਦਿਖਾਵਾਂਗੇ। ਅਤੇ ਭਾਜੀ ਜਿਹੜੇ ਵੀਡੀਓ ਦੇਖ ਕੇ ਆਉਣਗੇ ਉਹਨਾਂ ਨੂੰ ਇੱਕ ਵਾਰੀ ਐਡਰੈਸ ਆਓ। ਐਡਰੈਸ ਹੈਗਾ ਮੇਨ ਦੁਗਰੀ ਚੌਂਕ ਤੋਂ ਇੱਕ ਰਾਈਟ ਸਾਈਡ ਬਸੰਤ ਮਾਰਕੀਟ ਜਾਂਦੀ ਹੈ ਨਾ, ਰਾਈਟ ਨਹੀਂ ਮੁੜਨਾ, ਲੈਫਟ ਹੋਏਗਾ ਸ਼ੀਤਲਾ ਮਾਤਾ ਮੰਦਿਰ ਦੇ ਸਾਹਮਣੇ ਸ਼ੌਪ ਹੈ। ਅਤੇ ਟਾਈਮਿੰਗਸ ਕੀ ਹੈ? ਟਾਈਮਿੰਗ ਸਵੇਰੇ 11 ਤੋਂ 11 ਵਜੇ।
रहा नहीं जाता, तड़प ही ऐसी है ना। जलंधर जाकर लोड लुधियाने आओ। ਲੁਧਿਆਣੇ ਮਿਲ ਗਿਆ